ਹੈਲੋ एवरीवन ਵੈਲਕਮ ਟੂ ਸਟੇ ਸ਼ੋਕਰਸ ਹਿਅਰ ਸਟੋਰੀ ਬਿਕਮਸ ਈਜ਼ੀਅਰ। ਜਿਵੇਂ ਤੁਸੀਂ ਦੇਖ ਸਕਦੇ ਹੋ ਜੀ ਆਫੀਸ਼ੀਅਲ ਵੈਬਸਾਈਟ ਤੇ ਨਵਾਂ ਨੋਟੀਫਿਕੇਸ਼ਨ ਟ੍ਰਾਂਸਫਰ ਦੀ ਰਿਕਾਰਡਿੰਗ ਆ ਚੁੱਕੀ ਹੈ। ਸੈਕਿੰਡ ਨੋਟੀਫਿਕੇਸ਼ਨ ਤੁਸੀਂ ਇੱਥੇ ਪੜ੍ਹ ਸਕਦੇ ਹੋ, ਟ੍ਰਾਂਸਫਰ ਆਫ ਐਗਜ਼ਮਪਟਡ ਕੈਟੇਗਰੀ ਟੀਚਰਸ। ਤਾਂ ਐਗਜ਼ਮਪਟਡ ਕੈਟੇਗਰੀ ਵਾਲੇ ਜੋ ਟੀਚਰ ਸੀ ਜਿਨ੍ਹਾਂ ਦੀ ਟ੍ਰਾਂਸਫਰ ਜੋ ਹੈਗੀ ਹੈ ਉਹ ਚੀਫ ਮਿਨਿਸਟਰ ਦੇ ਆਰਡਰ ਦੇ ਅਕੋਰਡਿੰਗ ਯਾਨੀ ਕਿ ਮੈਰਿਟ ਬੇਸਿਸ 'ਤੇ ਹੀ ਹੋਣੀ ਸੀ, ਉਹਨਾਂ ਨੂੰ ਆਨਲਾਈਨ ਐਪਲੀਕੇਸ਼ਨ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਸੀ। ਤਾਂ ਉਹਨਾਂ ਦੀ ਜਿਹੜੀ ਟ੍ਰਾਂਸਫਰ ਦੀ ਲਿਸਟ ਹੈ ਉਹ ਆ ਚੁੱਕੀ ਹੈ। ਤੇ ਨਾਲ ਹੀ ਦੇਖੋ ਉੱਪਰ ਤੁਸੀਂ ਦੇਖ ਸਕਦੇ ਹੋ ਵੈਰੀਫਿਕੇਸ਼ਨ ਆਫ ਟ੍ਰਾਂਸਫਰ ਐਪਲੀਕੇਸ਼ਨਸ ਆਫ ਟੀਚਰਸ। ਤਾਂ ਜਿਹੜੇ ਟੀਚਰਸ ਨੇ ਪਹਿਲੇ ਗੇੜ ਦੇ ਵਿੱਚ ਉਹਨਾਂ ਦਾ ਡਾਟਾ ਜਿਹੜਾ ਹੈ ਉਹ ਸਹੀ ਨਹੀਂ ਪਾਇਆ ਗਿਆ ਤੇ ਉਹਨਾਂ ਨੂੰ ਪਹਿਲੇ ਗੇੜ ਦੇ ਟ੍ਰਾਂਸਫਰਸ ਦੇ ਵਿੱਚ ਨਹੀਂ ਦੇਖਿਆ ਗਿਆ, ਤਾਂ ਉਹਨਾਂ ਨੂੰ ਡਾਟਾ ਦਰੁਸਤ ਕਰਨ ਲਈ ਟਾਈਮ ਦਿੱਤਾ ਗਿਆ ਸੀ 26 ਮਾਰਚ ਤੱਕ ਦਾ। ਤੇ ਉਹ 26 ਮਾਰਚ ਤੱਕ ਦਾ ਟਾਈਮ ਜਿਹੜਾ ਉਹ ਆਪਣਾ ਡਾਟਾ ਦਰੁਸਤ ਕਰ ਸਕਦੇ ਸੀ। ਤੇ ਹੁਣ ਜਿਹੜਾ ਉਹਨਾਂ ਨੇ ਡਾਟਾ ਫਿਲ ਕੀਤਾ ਉਹਦੀ ਵੈਰੀਫਿਕੇਸ਼ਨ ਜਿਹੜੀ ਆ ਉਹ 30 ਮਾਰਚ ਤੱਕ ਹੋਣੀ ਹੈ। ਤੇ ਉਹ ਹਦਾਇਤ ਦਿੱਤੀ ਗਈ ਹੈ ਕਿ ਜਿਹੜੀ ਵੈਰੀਫਿਕੇਸ਼ਨ ਹੈ ਸਕੂਲ ਮੁਖੀ ਜਾਂ ਡੀਡੀਓ ਜੋ ਹੈਗੇ ਆ ਉਹ ਵੈਰੀਫਿਕੇਸ਼ਨ ਕਰਕੇ ਅਗਰ ਫਿਰ ਵੀ ਕਿਸੇ ਦੇ ਡਾਟੇ ਦੇ ਵਿੱਚ ਕੋਈ ਕਮੀ ਆਉਂਦੀ ਹੈ ਤਾਂ ਉਹ ਆਪਣੀ ਤਸੱਲੀ ਕਰਕੇ ਫਿਰ ਉਸ ਡਾਟਾ ਨੂੰ ਦੁਬਾਰਾ ਤੋਂ ਅਪਡੇਟ ਕਰਨ। ਤਾਂ ਇਹ ਜਿਹੜੀ ਟਾਈਮ ਹੈਗੀ 30 ਮਾਰਚ ਤੱਕ ਦਾ ਦਿੱਤਾ ਗਿਆ। ਤੇ ਜਿਹੜੀ ਟ੍ਰਾਂਸਫਰ ਆਫ ਐਗਜ਼ਮਪਟਡ ਕੈਟੇਗਰੀ ਟੀਚਰਸ ਆਪਾਂ ਤੁਹਾਨੂੰ ਦੀ ਲਿਸਟ ਸ਼ੋ ਕਰ ਦਿੰਦੇ ਹਾਂ। ਇਹ ਹੈਗੀ ਉਹ ਲਿਸਟ ਟ੍ਰਾਂਸਫਰਸ ਦੀ। ਇਹ ਦੇਖੋ ਇੱਥੇ ਸਾਰੀ ਕੈਟੇਗਰੀਜ਼ ਜਿਹੜੀਆਂ ਉਹ ਮੈਂਸ਼ਨ ਕੀਤੀਆਂ ਗਈਆਂ ਨੇ। ਇਹ ਰਹੀਆਂ ਉਹ ਸਾਰੀ ਕੈਟੇਗਰੀਜ਼ ਜਿੱਥੇ ਮੈਂਸ਼ਨ ਕੀਤਾ ਗਿਆ ਕਿ ਕਿਹੜੀ ਕੈਟੇਗਰੀਜ਼ ਵਾਲੇ ਟੀਚਰਸ ਨੂੰ ਜਿਹੜਾ ਹੈ ਉਹ ਐਗਜ਼ਮਪਟਡ ਮੰਨਿਆ ਗਿਆ, ਕੈਟੇਗਰੀ ਆਫ ਟੀਚਰਸ ਐਗਜ਼ਮਪਟਡ ਫਰੋਮ ਦਿਸ ਟ੍ਰਾਂਸਫਰ ਪੋਲਿਸੀ। ਐਂਡ ਉਸ ਤੋਂ ਬਾਅਦ ਇੱਥੇ ਮੈਂਸ਼ਨ ਕੀਤਾ ਗਿਆ ਹੈਵਿੰਗ ਕੰਸੀਡਰਡ ਆਨਲਾਈਨ ਔਰ ਆਫਲਾਈਨ ਐਪਲੀਕੇਸ਼ਨ ਐਜ਼ ਪਰ ਦਾ ਅਬਵ ਕਲੋਜ਼ to transfer against available vacancy and in accordance with transfer policy notified by the Department of School Education, the following lecturers or master cadres and other category teachers are hereby transferred from 10/4/2021 ਯਾਨੀ ਕਿ ਟ੍ਰਾਂਸਫਰ ਜਿਹੜੀ ਆ ਉਹ 10 ਅਪ੍ਰੈਲ 2021 ਤੋਂ ਮੰਨੀ ਜਾਏਗੀ। ਤੇ ਨਾਲ ਹੀ ਆ ਸਾਰਾ ਜਿਹੜੀ ਇਹ ਲਿਸਟ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਾਰੀ ਲਿਸਟ ਜਿਹੜੀ ਟੀਚਰਸ ਦੀ ਟ੍ਰਾਂਸਫਰ ਜਿੰਨਾ ਟੀਚਰਸ ਦੀ ਟ੍ਰਾਂਸਫਰ ਹੋ ਚੁੱਕੀ ਹੈ। ਤੇ ਨਾਲ ਹੀ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਪੁਆਇੰਟਸ ਜਿਹੜੇ ਦਿੱਤੇ ਗਏ ਆ। ਜਿਵੇਂ 6th ਪੁਆਇੰਟ ਦਿੱਤਾ ਗਿਆ ਕਿ ਜਿਹੜੇ ਹੈੱਡ ਹੈਗੇ ਆ, ਹੈੱਡ ਆਫ ਦਾ ਸਕੂਲ, ਫਰੋਮ ਵੇਅਰ ਦਾ ਟੀਚਰ ਇਜ਼ ਟੂ ਬੀ ਰਿਲੀਵਡ, ਜਿੱਥੋਂ ਟੀਚਰ ਜਿਹੜਾ ਜਾ ਰਿਹਾ ਜਿਸ ਸਕੂਲ ਦੇ ਵਿੱਚੋਂ ਉੱਥੋਂ ਦੇ ਜਿਹੜੇ ਹੈੱਡ ਹੈ ਉਹ ਵੈਰੀਫਾਈ ਕਰਨਗੇ ਉਸ ਟੀਚਰ ਦੇ ਕੈਟੇਗਰੀ ਡਾਕੂਮੈਂਟਸ ਵੀ ਸਾਰੇ ਸਹੀ ਹੈ ਜਾਂ ਨਹੀਂ ਹੈਗੇ, ਜਾਂ ਟ੍ਰਾਂਸਫਰ ਪੋਲਿਸੀ ਦੇ ਪੈਰਾ ਨੰਬਰ 9 ਦੇ ਨਾਲ ਅਕੋਰਡਿੰਗ ਉਸਦੇ ਅਕੋਰਡਿੰਗ ਸਹੀ ਹੈ। ਐਂਡ ਉਸ ਤੋਂ ਬਾਅਦ 7th ਪੁਆਇੰਟ ਦਿੱਤਾ ਗਿਆ ਕਿ ਦ ਹੈੱਡ ਆਫ ਦਾ ਸਕੂਲ ਵੇਅਰ ਦਾ ਟੀਚਰ ਇਜ਼ ਜੁਆਇਨਿੰਗ ਵਿਲ ਇਨਸ਼ੋਰ ਦੈਟ ਦ ਨੰਬਰ ਆਫ ਟੀਚਰਸ ਬਿਲੋਂਗਿੰਗ ਟੂ ਦ ਸਪੈਸ਼ਲ ਕੈਟੇਗਰੀ। ਤਾਂ ਜਿਹੜੇ ਸਕੂਲ ਦੇ ਵਿੱਚੋਂ ਅੱਗੇ ਜਾ ਕੇ ਉਹਨਾਂ ਦੀ ਟ੍ਰਾਂਸਫਰ ਹੋਈ ਹੈ ਉੱਥੋਂ ਦੇ ਹੈੱਡ ਦੇਖਣਗੇ ਕਿ ਉਹ ਜਿਹੜਾ ਟੀਚਰ ਹੈ ਕਿ ਉਹ ਸਪੈਸ਼ਲ ਕੈਟੇਗਰੀ ਨੂੰ ਬਿਲੋਂਗ ਕਰਦਾ। ਐਂਡ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਕੰਸਰਨਡ ਆਫੀਸ਼ੀਅਲ ਜਿਹੜਾ ਹੈਗਾ ਮਤਲਬ ਕੋਈ ਵੀ TADA ਉਸ ਕੈਂਡੀਡੇਟ ਨੂੰ ਨਹੀਂ ਦਿੱਤਾ ਜਾਏਗਾ। ਤੇ ਨਾਲ ਹੀ ਉਹਨਾਂ ਨੇ ਟਰਸ਼ਰੀ ਆਫੀਸਰ ਤੇ ਅਸਿਸਟੈਂਟ ਆਫੀਸਰ ਨੂੰ ਕੰਸਰਨ ਕਰਕੇ ਕਿਹਾ ਕਿ ਦਾ ਪੇ ਬਾਇਓਨ 15 days of 10/4/2021 or any other date if the department decides that transferred employee may not be drawn from the previous place of posting। ਤੇ ਇਹ ਸੀਗਾ ਸੈਲਰੀ ਦੇ ਰਿਗਾਰਡਿੰਗ। ਤੇ ਇਹ ਹੈਗੇ ਜੋ ਲਿਸਟ ਤੇ ਸੀਗੇ ਜੀ 2 ਨੋਟਿਸ। ਵੈਰੀਫਿਕੇਸ਼ਨ ਵਾਲਾ ਵੀ ਨੋਟਿਸ ਇਹ ਹੈ ਜੀ ਉਹ ਡੀਡੀਓ ਤੇ ਸਕੂਲ ਮੁਖੀ ਲਈ ਹੈ, ਕਿਉਂਕਿ 30 ਮਾਰਚ ਤੱਕ ਉਹਨਾਂ ਨੇ ਜਿਹੜੀ ਚੈਕਿੰਗ ਹੈਗੀ ਹੈ ਡਾਟਾ ਦਰੁਸਤ ਕਰਨ ਦੀ, ਜਿਹੜੇ ਵੀ ਪਹਿਲੇ ਗੇੜ ਦੇ ਵਿੱਚ ਜਿਹਦਾ ਡਾਟਾ ਨੋਟ ਐਲੀਜੀਬਲ ਸੀਗਾ ਉਹਨਾਂ ਨੂੰ ਦਰੁਸਤ ਕਰਨਾ ਉਹਨਾਂ ਦਾ ਡਾਟਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਦੂਜੇ ਗੇੜ ਦੀ ਜਿਹੜੀ ਹੋਰ ਹੋਏਗੀ ਟ੍ਰਾਂਸਫਰ ਉਹਦੇ ਵਿੱਚ ਵਿਚਾਰਿਆ ਜਾਏਗਾ। ਤੇ ਸੀਗੀ ਜੀ ਨੋਟੀਫਿਕੇਸ਼ਨ। ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ ਇਨਫੋਰਮੇਸ਼ਨ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਤੁਸੀਂ ਮੈਨੂੰ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਤੇ ਹੁਣ ਤੁਸੀਂ ਟੈਲੀਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।